हाँ जी, तो ये अपना 28 मार्च का लग्या होया, तो हम अप्रैल तो मई चल पी, 2 मई हो गई मैं लगता आ भी फुटे गिठ का, तो गिठ गिठ का होया है भी ऐ नहीं कई तेरे सट्ट मार जू जिथे मर्जी भाव लुधियाने लै जा टांके 200 किलोमीटर जरूर सुझा दियो जी। चल आप दस देंगे बई ने पकाई लो जी। समाना हौली हौली लाया जाऊगा सारा, फिर थानू अगे प्रोसीजर दिखाया जाऊगा। वो अपना घा जिहड़ा तुहानूं दिखावांगे, एक अपने घर दे कीड़ी कूड़ी पै गई वह भी वेख के आवांगे की चक्कर है, अपने नूं भी कीड़ी है कि नहीं है। मैनूं फोन आया सी उहदा जीवन सिंह दा, ते ओ भरावा इधर सवाद जे लैण जा, मैनूं तां तार गट्टा ला यूरिया दा, मैं तां बज्जिया पिया यूरिया। आपां ना तां मक्क नूं विखाई ते ना घा नूं विखाई, हुण इहनूं विखा दईए आपां विचारे नूं, 13 फिट ते फिर गांह लै जाएंगे, एक झोली तां घटूगी। पता नलका गिड़े पानी पीए, लस्सी पी के ना बाद च खेत आ गए पानी की, तो लगती लगती पता नहीं की चक्कर होंगे, ये काम ही बाले पे अपने का यार। हाजी आप पनीरी वाला थां बनाना है, 2 तरीक हो गई आए डले ठा देने आप सारे बांध सुखा वाह गया, अच्छा ट्रैक्टर का जोर लवा देना, वेला कर सारा सियाल समाना मोगा कट के आई है कर ले यार ना ओदे तां मोरे वेदी वेखी खिच के इतने बारी च खड़ के जंगले च, मैं तो टंगया सी गिरते सट गया थले है ले आ, वेरी नाइस। ये यार ना उत्थे जिहड़ा सांझा रखिया सी उत्थों कोई चक चुक के लै जांदा, ये आपां वीती इधर जवार पट्ठे अपने वैसे इतने भी है परमानेंटली, इतने अपने बेली ने गुरतेज ने लिया 4 कनाल अपने तो जगह, तो आ अपनी फरमैश से मशीन तो बिना छिट्टे की बीजी है जी, मैनू ए हों छिट्टे की जी फसल पहला होंगी है, जमी तो मैं परत्याई है जवार भी परत्याई है पिछले साल, तो ये 4 कनाल तो ज्यादा 6 कनाल 2 कनाल असं उधरों कट्ठिया चार के, तो उधर झोना ला देंगे बहमदी, इधर इधर पक्के परमानेंट पट्ठे रह जाएंगे, उधर 2 कनाल आप बीजे ढाई इतें भी बीज दें आप वाह के सीटे 2 दिन धुप्पा लवा देंगे हूँ, मोगा कटिया जाऊगा बड़ा ही नेड़े लै गया तुम बैस ब्रो बैस, मोगा लीक ही छड़ के गया लीक होगा माड़ा मोड़, मैं ठीक है जी अपने न्यू बन कढ़ गया, अपन यह फायदा हो गया ना आप दे पाए फटी ला गया चोबर मिट्टी ला गया, चल आ भी चंगा काम करे मिट्टी ऊँ साली ना दी यार मिट्टी यार आए ना अभी गगू बन नहीं अगला पूरा कटता है ना हूँ ता ही अट जाता बन अद्धा बच्चे छड़े पे यार की यार हाँ भी मिट्टी हम खुर खरो जाओनी गट्टे मैं तो पिंदर लाए गए नहर जो चढ़ जाती उछल जाती है मैं तो पिंदर लाए गए गट्टे दे लाए तेरे भाई डर गया ही मैं क्या आगे ना क्या तू यार छाप पता नहीं आया की बनाई है ने पूरी ले रहे हैं पता पूरी ले ठीक है क्या लगा कुजी डर गये मौका दिखाया जावे काट के इधर मर गया कुंडी ट्राली आ गई तेरी कुंडी हट गया हाल हट गये केड़ी गांगा लांगा लांगा यार मामा है आगे मेरा लखा गुस्से हो गया कह रहा काम लांगा मैं जपूंगा बाज पहला कह दे ना बंदा फिर अपन थोड़ा भजांगे यार ठीक है और मेरे कोले कोई नहीं पहुंचा मेरे कोले इन्होंने गुरप्रीत का लांगा देने गुरप्रीत का फोन आया लांगा देना मैं दे देने भी जो अपने को कह रहे आए नहीं हजे तई है ना तो मैं लांगा उन्होंने देता जट के उदू बाद आए लखे होरी लखा बाद गुस्सा करे फिर तेनों झेर वाली वाले चंगे हो गए मैं यार जो मैं जवान फड़ा बैठा होना ना जवान ही फड़ा दी 10 किले बजे 5 किले बजे कोई नहीं जो रेट होया तेन मिलूगा कोई गल नहीं होगा चक्कर ही कोई नहीं
ਪੈਸੇ ਪੂਹੇ ਦਾ ਯਾਰ ਪਿੰਡ ਤੋਂ ਬੰਦਾ 100-200 ਘੱਟ ਵੀ ਲੈ ਲੈਂਦਾ ਪਰ ਰੌਲਾ ਜੇ ਹੁਣ ਕੋਈ ਮੈਂ ਤਾਂ ਗਲਤੀ ਨਹੀਂ ਮੈਂ ਤਾਂ ਆਖਿਆ ਮੈਂ ਤਾਂ ਆਪ ਨਹੀਂ ਪੁੱਛਿਆ ਤੈਨੂੰ ਜੇ ਮੈਨੂੰ ਕਹੇ ਨੇ ਨਹੀਂ ਪੁੱਛਿਆ ਤੈਨੂੰ ਉਹੀ ਜਾਣਾ ਵੀ ਜੇ ਮੇਰੇ ਤੋਂ ਪੁੱਛਦਾ ਨਾ ਨਾ ਦਿੰਦਾ ਨਾ ਜਦੋਂ ਪੈਰੇ ਆਈ ਉਹ ਕਹਿੰਦਾ ਲੈ ਜਾਓ ਬਈ ਆਪਾਂ ਜਾਣਾ ਆਪਾਂ ਤਾਂ ਲਾਂਗਾ ਦੇ ਲੈ ਸੀਰਾ ਕਮਾਂਡਰ ਵੇ ਇਹ ਐ ਲੱਤਾਂ ਧਰੀਆਂ ਇਹਦੇ ਤੇ ਮਸਾਲਾ ਬਣਾਈ ਜਾਂਦਾ ਐਂ ਤੇਰਾ ਯਾਰ ਵਿਖਾਊਗਾ ਤੈਨੂੰ ਇਹ ਹੁਣ ਵੀਡੀਓ ਵਿੱਚ ਕੀ ਪਾਉਣ ਲੱਗ ਗਏ ਨਾ ਦੇਸੀ ਗਿਆ ਹੁਣ ਬਰਲਾ ਵਾਲਾ ਕੱਟਾ ਜਿਹਾ ਹੋ ਗਿਆ ਜਿਹੜਾ ਤੇਰਾ ਯਾਰ ਨਾਲ ਡਰਾਈਵਰ ਨਹੀਂ ਵੇਂਦਾ ਆਪਣੀ ਵੀਡੀਓ ਓਹੋ ਉਹ ਆ ਤੈਨੂੰ ਐਂ ਵਿਖਾਊਗਾ ਆ ਤੇਰਾ ਸਟਾਈਲ ਵੇਖ ਟਰੈਕਟਰ ਦੇ ਲੱਤਾਂ ਥੱਲੇ ਰੱਖ ਯਾਰ ਇੱਜ਼ਤ ਕਰ ਇਹਦੀ ਆਹ ਲੋਕ ਤਾਂ ਵਾਲੇ ਪੈਸੇ ਲਾਉਂਦੇ ਤੁਸੀਂ ਥੱਲੇ ਲਾਇਆ ਇਹ ਆਹ ਬਸ ਆਹੀ ਰਹਿ ਗਏ ਮੇਰੇ ਯਾਰਾਂ ਕੋਲ 3 ਕਿੱਲੇ ਰਹਿ ਗਏ ਬਹੁਤ ਔਖਾ ਰਾ ਮੈਨੂੰ ਤਾਂ ਐ ਸੀ ਮੈਂ ਇਹਨਾਂ ਨਾਲ ਗੁਰਪ੍ਰੀਤ ਕਾ ਨਾ ਗੇੜਾ ਲਵਾਉਣਾ ਮੈਂ ਗੇੜਾ ਕਿਵੇਂ ਲਵਾਵਾਂਗੇ ਏਡਾ ਗੰਦਾ ਰਾ ਇਹਦਾ ਤਕੜੇ ਆ ਭੈਣ ਜੋ ਬਾਲਾ ਗੰਦਾ ਯਾਰ ਨਹਿਰ ਵਾਲਾ ਨੇ ਦਫਾ ਹੀ ਪੱਟਤੀ ਯਾਰ ਜਮਾ ਟੋਏ ਟੋਏ ਪਾ ਦੇ ਬਦਾਨਾ ਨੇ ਕੱਢਤਾ ਏ ਗੱਗੂ ਭੈੜਾ ਭੈ ਜੋ ਇਧਰੋਂ ਤਾਂ ਰੱਸੀ ਕੱਢਣੀ ਸੀ ਅਜੇ ਓਏ ਹਾਲੇ ਵਿਚਾਲੇ ਅੜਨਾ ਹੀ ਇਧਰੋਂ ਰੱਸੀ ਖੋਲ ਲੈ ਜੀ ਜਾ ਆਈਏ ਗੱਗੂ ਹੈ ਜੋ ਜ਼ੋਰ ਵਿਖਾ ਗਿਆ ਚੱਲ ਬਾਲਾ 15 ਤੂੰ ਹਲਖਿਆ ਫਿਰਦਾ ਆਹ ਮੁੰਡਾ ਅੜੇ ਅੜ ਜਾਂਦਾ ਵੈ ਤੀ ਦਿੱਤਾ ਉਹ ਤਾਂ ਥੱਲੋਂ ਬੈਡ ਅੱਧੀ ਹੈ ਉਹ ਵੀ ਉਹ ਰੱਖੇ ਪਏ ਉਹ ਉੱਥੇ ਸਿੱਟਣਾ ਟੱਕ ਤਕੜਾ ਆਹ ਫੜ ਤੂੰ ਫੋਨ ਮੈਂ ਛੱਡਦਾ ਇੱਥੇ ਪਏ ਰਹਿੰਦੇ ਸਾਰੀ ਥੋੜ੍ਹੀ ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਦੀ ਯਾਰ ਇਹਨਾਂ ਦਾ ਸ਼ਿਫਟ ਹੈ ਹੈਂ ਸ਼ਿਫਟਾਂ 'ਚ ਕੰਮ ਕਰਦੇ ਆ 2-2 ਘੰਟੇ ਲਾ ਕੇ ਨਾ ਹਾਂ ਫਿਰ ਪੈ ਜਾਂਦੇ ਇੱਕ ਜਣਾ ਵੀ 2 ਘੰਟੇ ਪੈ ਜਾਂਦਾ ਹੈ ਹਾਂ ਇਹ ਟੀਮਾਂ ਬਣੀਆਂ ਹੋਈਆਂ ਅੱਡ ਠੀਕ ਹੈ ਐ ਨਹੀਂ ਹੈ ਲਗਾਤਾਰ ਕੰਮ ਨਹੀਂ ਕਰਦੇ ਇੱਕ ਜਣੇ ਨਹੀਂ ਲਗਾਤਾਰ ਕਰਦਾ ਵੀ ਆਪਣੇ ਸਾਰੀ ਦਿਹਾੜੀ ਯੱਬੀ ਜਾਂਦੇ ਆ ਹਾਂ ਇਹ ਸਹੀ ਹੈ 2 ਘੰਟੇ ਪੈ ਗਿਆ ਠੀਕ ਹੈ ਰੈਸਟ ਕਰ ਲੈ ਇਹਨਾਂ ਦਾ ਸ਼ਿਫਟਾਂ 'ਚ ਕੰਮ ਕਰਕੇ ਤੇ ਫਿਰ ਸਾਰਾ ਦਿਨ ਤੇ ਬੈਜ ਹੀ ਪਏ ਰਹਿੰਦੇ ਹਾਂ ਉਦੋਂ ਇੱਕ ਦਿਨ ਅਸੀਂ ਮੋਗਾ ਛੱਡਣਾ 12 ਵਜੇ ਮੈਂ ਕਿਹਾ ਟਾਈਮ ਨਾਲ ਹੀ ਪਿਆ 12 ਵਜੇ ਕੀ ਗੱਲ ਹੈ ਇਹ ਰਾਤ ਵਾਲੀ ਹੈ ਨਾ ਵਿੱਚ ਵਿੱਚ ਕਈ ਰਾਤ ਵਾਲੇ ਹੋਣੇ ਸਪੈਸ਼ਲ ਪਤਾ ਵੀ ਕਈ ਟੰਗ ਦੇ ਕੰਮ ਆਉਂਦੇ ਜੱਟਾਂ ਦਾ ਕੰਮ ਹੀ ਲੈਂਦੇ ਆ ਤੂੰ ਕਈ ਰੌਂਦੀ ਵਾਲੀ ਸੈੱਟ ਆਉਂਦੀ ਪੂਰੀ ਵੀ ਐ ਨੀ ਕਈ ਤੇਰੇ ਸੱਟ ਮਾਰ ਜੂ ਜਿੱਥੇ ਮਰਜ਼ੀ ਭਾਵੇਂ ਲੁਧਿਆਣੇ ਲੈ ਜਾ ਟਾਂਕੇ 200 ਕਿਲੋਮੀਟਰ ਨਿਕਲਦੀ ਨਹੀਂ ਬਸ ਟੈਨਸ਼ਨ ਤਾਂ ਕੋਈ ਨਹੀਂ ਇਹ ਲਵਾਇਆ ਹੀ ਆਪਣੇ ਵਾਸਤੇ ਸਪੈਸ਼ਲ ਉਹਨਾਂ ਨੂੰ ਪਤਾ ਸੀਗਾ ਇਹ ਜਟਵੈੜ ਕਈ ਟੰਗਾ ਕਰਨੇ ਨਹੀਂ ਤਾਂ ਔਖਾ ਹੋਣਾ ਹੀ ਕੰਮ ਤੇ ਨਹੀਂ ਹੋਰ ਕਈ ਐਵੇਂ ਆ ਮੋਢੇ ਤੇ ਪਹਿਲੋਂ ਤਾਂ ਲੋਕ ਆਏ ਟਾਂ ਹਾਂ ਇੱਥੇ ਮੈਂ ਵੇਖ ਦਿੰਦਾ ਜੇ ਸਾਈਕਲ ਤੇ ਜਾਂਦੇ ਜਾਂ ਮੋਟਰਸਾਈਕਲ ਤੇ ਵੀ ਮੋਢੇ ਤੇ ਟੰਗੀ ਨਹੀਂ ਕਹਿੰਗੇ ਲੈ ਕੇ ਤੇ ਲੋਕਾਂ ਦੇ ਨਾ ਐ ਟੰਗੀ ਹੁੰਦੀ ਸੀ ਮੇਰਾ ਐ ਵੇਖ ਰਿਹਾ ਹੈ ਇੱਕ ਦੂਜੇ ਨੂੰ ਵੀ ਨਹੀਂ ਯਾਰ ਐਡੀ ਨਹੀਂ ਗੱਲ ਐ ਐ ਫੜੀ ਹੁੰਦੀ ਸੀ ਲੋਕਾਂ ਹਾਂ ਐਂ ਤੇ ਫਿਰ ਹੌਲੀ ਹੌਲੀ ਲੋਕਾਂ ਨੂੰ ਸਮਝ ਆ ਗਈ ਵੀ ਹਾਂ ਆਹ ਜਗ੍ਹਾ ਲੱਗਦਾ ਔਖੇ ਤੇ ਜਾਂਦੇ ਕੰਜਰੋ ਯਾ ਜਗ੍ਹਾ ਆਪਣੇ ਵਾਸਤੇ ਬਣਾਈ ਆ ਮੋਟਰਸਾਈਕਲ ਨਾ ਇੱਥੇ ਤਾਂ ਆਪਾਂ ਇਹ ਗੱਲ ਦਾ ਸਪਸ਼ਟੀਕਰਨ ਦੇ ਸਕਦੇ ਬੰਦੇ ਨੂੰ ਕੁਝ ਨਹੀਂ ਕਰਦੀ ਆਪਣੇ ਤੋਂ 20 ਅਰੀਆਂ ਲੈ ਕੇ ਥੱਲੇ ਡਿੱਗ ਪੈਂਦੀ ਤੇ ਮੂਰੇ ਉਵੇਂ ਤੁਰੀ ਜਾਂਦੀ ਲੰਮੀ ਅੜਦੀ ਉੜਦੀ ਨਹੀਂ ਛੜਕ ਛੁੜਕ ਤੇ ਲੈ ਜਾਂਦਾ ਵੀ ਸਾਟਰ ਵੀ ਨਹੀਂ ਮਾਰਦੀ ਡਿੱਗ ਵੀ ਪਈਏ ਤਾਂ ਵੀ ਬੰਦਾ ਬਚ ਜਾਂਦਾ ਕਈ ਤੋਂ ਹਾਂ ਐ ਨਾ ਵਧੀਆ ਚੀਜ਼ ਬਣਾਈ ਅੜਕ ਕੇ ਵਿੱਚ ਅੜਕ ਜੂਗੀ ਟਾਇਰ ਟੋਲ ਦੇ ਨਾ ਜਵੇਂ ਨਹੀਂ ਸਗਾ ਮੋਢੇ ਵਾਲੀ ਜੇ ਡਿੱਗਾ ਐ ਨਾ ਮੋਢੇ ਦੇ ਵਿੱਚ ਵੀ ਅੜ ਸਕਦੀ ਆ ਵੱਜ ਸਕਦੀ ਆ ਖਤਰਨਾਕ ਕੰਮ ਇੱਥੇ ਨਹੀਂ ਵੱਜਦੀ
ਬੈਠ ਬ్రో ਨਾ ਲਓ ਆ ਕੇ ਟੈਕ ਜਾਣਾ ਅੱਜ ਤਾਂ ਖੇਤ ਚਾਹ ਪੀਣ ਨੂੰ ਜੀ ਕਰੂਗਾ ਆਪਣਾ ਝੋਲੀ ਨੂੰ ਵੀ ਆਪਾਂ ਝੋਲੀ ਆਣੇ ਆ ਆਮ ਉਧਰ ਹੁਣ ਜਾਣੇ ਆ ਹਾਂ ਭੈਣ ਕੋਲੇ ਉਹ ਬਾਈ ਹੋਰੀ ਕਹਿਣਗੇ ਚੜੂੰਗਾ ਚੜੂੰਗਾ ਅਲੱਗ ਅਲੱਗ ਲੈਂਗੁਏਜ ਆਪਾਂ ਝੋਲੀ ਕਹਿੰਦੇ ਆਪਣੇ ਦਾ ਸਹੀ ਯਾਰ ਝੋਲੀ ਨਾ ਤਾਂ ਸੋਹਣਾ ਚੜੂੰਗਾ ਕੀ ਹੋਇਆ ਹਨਾ ਚੜੂੰਗਾ ਤਾਂ ਕਹਿੰਦੇ ਨੂੰ ਐਂ ਜਿਹਾ ਲੱਗਦਾ ਉਹ ਅਸੀਂ ਬੈਠੇ ਹੁਣ ਇੰਨੇ ਚੜੂੰਗੇ ਪਾ ਦੇ ਚੜੂੰਗੇ ਕੀ ਹੋਏ ਬਾਈ ਯਾਰ ਅਲੱਗ ਅਲੱਗ ਇਲਾਕੇ ਦੀ ਅਲੱਗ ਅਲੱਗ ਲੈਂਗੁਏਜ ਬੜਾ ਫਰਕ ਹੈ ਇਹਨਾਂ ਦੇ ਵਾਰਡ ਕਿੰਨੀ ਗਿਆ ਮੇਰੇ ਸਾਹਮਣੇ 100 ਕਿਲੋਮੀਟਰ ਨਹੀਂ ਹੋਣਾ ਗਾ ਪਰ ਹੁਣ ਵੀ ਬਹੁਤ ਰਸ਼ ਵੇਚ ਪਿਆ ਕੁਛ ਸਟੋਰ ਤੇ ਭਾਵੇਂ ਪਾਣੀ ਆ ਗਿਆ ਪਾਣੀ ਪਹੁੰਚ ਵੀ ਗਿਆ ਓਏ ਉਹ ਥੋੜੀ ਨੂੰ ਹੋਏਗਾ ਨਾ ਖਾਲ ਸਵਾਰਿਆ ਪਿਆ ਸੀ ਕੀ ਹੋ ਗਿਆ ਕੰਮ ਹੀ ਖਰਾਬ ਹੋ ਗਿਆ ਇੱਥੇ ਇੱਥੇ ਦੋ ਦਸ ਬੰਨ ਸੱਟ ਲਾ ਬੜਨਾ ਮੈਂ ਲਾਉਣਾ ਖੜ ਜਾ ਮੈਂ ਲਾ ਸਕਦਾ ਜਾ ਯਾਰ ਭੁੱਲ ਗਿਆ ਆਪਾਂ ਪਾਣੀ ਇੰਨੀ ਛੇਤੀ ਕਿਵੇਂ ਆ ਗਿਆ ਯਾਰ ਛੇਤੀ ਪਹੁੰਚ ਗਿਆ ਪਾਣੀ ਬਈ ਪਹਿਲਾਂ ਤਾਂ ਆ ਹੀ ਜਾਂਦਾ ਸੀਗਾ ਪਹਿਲਾਂ ਖੜਾ ਸੀ ਖਾਲੇ 'ਚ ਪਾਣੀ ਠੀਕ ਨਹੀਂ ਸੀ ਗੱਲ ਇਹ ਖਾਲੇ 'ਚ ਖੜਾ ਸੀ ਪਾਣੀ ਮਾਲ ਹੋ ਗਿਆ ਤਾਂ ਸਾਡਾ ਖਾਲਾ ਸਾਰੇ ਐਵੇਂ ਗਿਆ ਜਾ ਯਾਰ ਹੁਣ ਚੱਕਣਾ ਤਾਂ ਰਹਿ ਗਿਆ ਉੱਥੇ ਥੋੜਾ ਜਿਹਾ ਕਈ ਸ਼ਰਟਾਂ ਤੇ ਹੁੰਦਾ ਕਰਕੇ ਵਿੱਚ ਵਿਊ ਲਿਆ ਕਰੋ ਲੋਕਾਂ ਦਾ ਪਾਮ ਓਇਲ ਆਉਂਦਾ ਤਾਂ ਨਹੀਂ ਹਾਂਜੀ ਤਾਂ ਇਹ ਜਿਹੜਾ ਘਾਹ ਇਹ ਆਪਣੇ ਹੁਣ ਮੈਨੂੰ ਤਾਂ ਇਹਦੇ ਚ ਕੋਈ ਫਾਲਟ ਲੱਗਦਾ ਨਹੀਂ ਤੇ ਜਿਹੜਾ ਆਪਣੇ ਪਿੰਡੋਂ ਹੋਰ ਬੇਲੀ ਨੇ ਲਾਇਆ ਕਿਸੇ ਨੇ ਉਹਨੇ ਕਲਮਾਂ ਬਣਾ ਕੇ ਲਾਇਆ ਇਹ ਵੱਢ ਵੱਢ ਕੇ ਕਲਮਾਂ ਬਣਾ ਕੇ ਅਤੇ ਉਹ ਕਹਿੰਦਾ ਮੇਰੇ ਤਾਂ ਕੀੜੀ ਖਾਈ ਜਾਂਦੀ ਹੈ ਯਾਰ ਅਖੇ ਮੱਚ ਜਾਂਦਾ ਸੁੱਕ ਜਾਂਦਾ ਪਰ ਮੈਂ ਤਾਂ ਐਵੇਂ ਤੈਨੂੰ ਆਖਾਂ ਵੀ ਅੱਜ ਆ ਥੱਲੇ ਜਾ ਬੈਠਾ ਵੇ ਹੁਣ ਅਤੇ ਆਹ ਮਾੜਾ ਮੋਟੇ ਨੂੰ ਆ ਕੁਛ ਹੋਇਆ ਲੱਗਦਾ ਜਿਵੇਂ ਆਹ ਚੀਜ਼ ਹੈ ਇਹਦੇ 'ਤੇ ਆਪਾਂ ਕਲੋਰੋ ਮਾਰ ਦਿੰਦੇ ਹਾਂ ਵਿੱਚ ਥੱਲੇ ਵੀ ਕੰਮ ਕਰ ਜੂ ਅਤੇ ਉੱਤੇ ਵੀ ਡਰੰਮੀ ਲਿਆਉਂਦੀ ਹੈ ਅਤੇ ਮੈਨੂੰ ਇਹਨੂੰ ਕੋਈ ਜ਼ਿਆਦਾ ਨਹੀਂ ਲੱਗਦੀ ਉਹ ਕਹਿੰਦਾ ਮੇਰੇ ਤਾਂ ਸੁੱਕ ਜਾਂਦਾ ਯਾਰ ਆਪਣੇ ਮਹੀਨੇ ਦੇ ਨੇੜੇ ਹੋ ਗਿਆ ਮੈਂ ਵੀਡੀਓ ਕੱਟਦਾ ਇੱਥੇ ਮੈਂ ਪਹਿਲਾਂ ਤਰੀਕ ਵੇਖ ਕੇ ਆਉਣਾ ਵੀ ਕਿੰਨੀ ਨੂੰ ਲਾਇਆ ਸੀ ਇਹ ਹਾਂਜੀ ਤਾਂ ਇਹ ਆਪਣਾ 28 ਮਾਰਚ ਦਾ ਲੱਗਿਆ ਹੋਇਆ ਅਤੇ ਹੁਣ ਅਪ੍ਰੈਲ ਅਤੇ ਮਈ ਚੱਲ ਪਈ 2 ਮਈ ਹੋ ਗਈ ਮੈਨੂੰ ਲੱਗਦਾ ਜੀ ਅਤੇ ਇਹਨੂੰ ਵੇਖ ਲਓ ਤੁਸੀਂ 1 ਮਹੀਨਾ ਅਤੇ 5-7 ਦਿਨ ਹੋ ਗਏ ਉੱਤੇ 4-5 ਦਿਨ ਉੱਤੇ ਹੋ ਗਏ ਅਤੇ ਇਹ ਆਹ ਪੋਜੀਸ਼ਨ 'ਚ ਹੁਣ ਤੁਸੀਂ ਦੇਖ ਸਕਦੇ ਹਾਂ ਇੱਡਾ ਇੱਡਾ ਵੀ ਗਿੱਠ ਦੇ ਲਗਭਗ ਜਿਹੜਾ ਫੁੱਟਿਆ ਉਹ ਵੀ ਗਿੱਠਕ ਦਾ ਆਹ ਵੀ ਫੁੱਟਿਆ ਗਿੱਠਕ ਦਾ ਅਤੇ ਗਿੱਠ ਦਾ ਹੋਇਆ ਇਹ ਇਹਨੂੰ ਰੇਹ ਜਿਹੜੀ ਹੁਣ ਪਾਈ ਆਪਾਂ ਉਹ ਬਾਈ ਹੋਰੀ ਤਾਂ ਪਹਿਲਾਂ ਕਹਿੰਦੇ ਸੀ ਰਿਸ਼ਤੇਦਾਰ ਆਪਣੇ ਵੀ ਰੇਹ ਨਾਲ ਪਾਈ ਜਾਓ ਜੇ ਥੋੜ੍ਹੀ ਥੋੜ੍ਹੀ ਜਦੋਂ ਪਾਣੀ ਲਾਓ ਪਰ ਆਪਾਂ ਰੇਹ ਅੱਜ ਹੀ ਪਾਉਣ ਲੱਗੇ ਇਹਨੂੰ ਬਾਕੀ ਇਹਨੂੰ ਬਾਈ ਦੱਸੋ ਵੀ ਕੋਈ ਹੁੰਦੀ ਕੀੜੀ ਦੀ ਸਮੱਸਿਆ ਕਿ ਨਹੀਂ ਆਪਾਂ ਉਹ ਵੀ ਵੇਖ ਕੇ ਆਉਣਾ ਇਦੂ ਬਾਅਦ ਆਪਾਂ ਉੱਥੇ ਚੱਲਾਂਗੇ ਜਿਹੜਾ ਕਲਮਾਂ ਬਣਾ ਕੇ ਲਾਇਆ ਜਿਹਦਾ ਬਾਈ ਦਾ ਸੁੱਕੀ ਜਾਂਦਾ ਆਪਣੇ ਪਿੰਡੋਂ ਉਹ ਵੀ ਵੇਖ ਕੇ ਆਉਣੇ ਆ ਵੀ ਕਲਮਾਂ ਬਣਾ ਕੇ ਸੁੱਕਦਾ ਇਹ ਲਾਇਆ ਵੀ ਕੀੜੀ ਪੈਂਦੀ ਇਹਨੂੰ ਉਹ ਜਾਂ ਹੋਰ ਵਰਾਇਟੀ ਹੋਊਗੀ ਇਹਨੂੰ ਆਪਾਂ ਨੂੰ ਤਾਂ ਕੁਛ ਲੱਗਿਆ ਨਹੀਂ ਐਵੇਂ ਆਖੀਏ ਵੀ ਕੀੜੀ ਪੈਂਦੀ ਆ ਅਤੇ ਦੱਸੋ ਜੇ ਤੁਸੀਂ ਵਿਚਾਰ ਦਿਓ ਜੇ ਲੈ ਵੀ ਗੱਗੂ ਸਿੰਘ ਬੰਦ ਕਰਕੇ ਦਿਖਾਉਣਗੇ ਤੁਹਾਨੂੰ ਮੋਗਾ ਉੱਧਰ ਦੇ ਛਾਲਾਂ ਠੋਕਦੀਆਂ ਵਿੱਚ ਨਜ਼ਾਰੇ ਹੀ ਲੈਂਦੇ ਇਹ ਵੀ ਯਾਰ ਪੂਲ ਹੀ ਆ ਇਹਨਾਂ ਦਾ ਵੀ ਚੜ੍ਹਦੇ ਉੱਧਰ ਰੱਸੀ ਹੱਥ 'ਚ ਆ ਜਾਏ ਨਾ ਫੇਰ ਆ ਖੜ ਜਾ ਫਿਰ ਇਹ ਸਿੱਧਾ ਮੂੰਹਾਂ ਦਾ ਮਤਲਬ ਮੁੰਦੇ ਦਾ ਮੂੰਹ ਬਾਹਰ ਸਹੀ ਆ ਜਾਂਦਾ ਜੇ ਤੂੰ ਆਖੇ ਕਿਉਂਕਿ ਉੱਧਰੋਂ ਮੈਂ ਨੱਪ ਦਿੰਦਾ ਇੱਧਰੋਂ ਉਹਦਾ ਮੂੰਹ ਫੜ ਲਈ ਗੱਟੇ ਦਾ ਸਹੀ ਸਹੀ ਖਿੱਚ ਲੈ ਜਾਂਦਾ ਜਾਂ ਦੋਵੇਂ ਪਾਸੇ ਲੱਤਾਂ ਕਰਕੇ ਖੜ ਜਾ ਕਰੇ ਦੇ ਮੈਂ ਤਾਂ ਦੋਵੇਂ ਪਾਸੇ ਲੱਤਾਂ ਕਰ ਲੈਣਾ ਨਾ ਫਿਰ ਉਹ ਆਇਆ ਨਾ ਗੱਗੂ ਉਹਦਾ ਜਿਹੜਾ ਮੇਨ ਬਾਰ ਆ ਉਹ ਬਾਰ ਸਹੀ ਆ ਇੱਧਰਲੇ ਪਾਸੇ ਆ ਜਾਂਦਾ ਜੇ ਐਂ ਖਿੱਚਾਂਗੇ ਤਾਂ ਹਾਂ ਜੇ ਉੱਧਰੋਂ ਪਹਿਲਾਂ ਨੱਪਤਾ ਉਹ ਹੁਣ ਉਹ ਬਾਣੀ ਦੇ ਦਬਾਅ ਨੂੰ ਕੀ ਪਤਾ ਵੀ ਇਹਦਾ ਕਿਹੜਾ ਮੂੰਹ ਹੈ ਕਿ ਨਹੀਂ ਰੱਸੀ ਪਹਿਲਾਂ ਖਿੱਚਣੀ ਹਾਂ ਖਿੱਚ ਤਾਂ ਲੱਗ ਗਿਆ ਮੋਗਾ ਬਸ ਹੈ ਹੁਣ ਇੱਥੇ ਦੋਵੇਂ ਪਾਸੇ ਬੱਸ ਤੋੜਨਾ ਸੀ ਮੈਂ ਲੱਗ ਗਿਆ ਘਰ ਦੇ ਬਸ ਲੋੜ ਹੀ ਨਹੀਂ ਯਾਰ ਵੇਖਣ ਦੀ ਅੱਜ ਤੋਂ ਅੱਗੇ ਤਾਂ ਮੈਂ ਇੱਧਰ ਦੋਵੇਂ ਪਾਸੇ ਲੱਤਾਂ ਕਰਕੇ ਨਾ ਅਤੇ ਖਿੱਚ ਕੇ ਦਿੰਦਾ ਉਹਨਾਂ ਨੂੰ ਜ਼ੋਰ ਜਿਹਾ ਮਾਰ ਦਿੰਦਾ ਮੱਝ ਸਵਾਉਣ ਨੂੰ ਪਤਾ ਲੱਗ ਜਾਂਦਾ ਖੁਰੜ ਗਈਆਂ ਖਿੱਚ ਦੇ ਦੀਆਂ ਬਾਹਰ ਬਸ ਫਿਰ ਨਹੀਂ ਆਪਣਾ ਮੋਗਾ ਬੰਦ ਕਰਿਆ ਅੱਜ ਤਾਂ ਲੀਕ ਹੋ ਜਾਣੀ ਕੱਲ੍ਹ ਦਾ ਪਤਾ ਨਹੀਂ ਮਾਣ ਨਹੀਂ ਕਰਦੇ ਪਰ ਐਕਸਪੈਰੀਮੈਂਟ ਦੱਸਦੇ ਹਾਂ ਆਪਦਾ ਐਕਸਪੀਰੀਅੰਸ ਦੱਸਦੇ ਅੱਜ ਤਾਂ ਮੈਨੂੰ ਮੋਗਾ ਕਦੇ ਕੱਢ ਕੇ ਦੂਰੀ ਹਰੀ ਬੰਨਣਾ ਨਹੀਂ ਪਿਆ ਵੀ ਜਿਵੇਂ ਲੋਕਾਂ ਦਾ ਸਾਡਾ ਬੰਦ ਹੋ ਗਿਆ ਮਿੱਟੀ ਸੜਤੀ
ਹਾਂ ਮਿੱਟੀ ਸੱਟ ਜਾਂਦੇ ਅੱਟ ਦਾ ਅੱਟ ਡੱਟ ਦਿੰਦੇ ਆ ਕਿ ਮੋਗਾ ਲੀਕ ਸੀ ਆਪਣਾ ਕਦੇ ਨਹੀਂ ਆਏ ਹੋਇਆ ਮੈਂ ਤਾਂ ਜਦੋਂ ਬੰਦ ਕਰ ਜਾ ਬਸ ਖਾਲਾ ਸੁੱਕ ਗਿਆ ਸਮਝ ਲਾ ਦੋ ਘੰਟਿਆਂ ਬਾਅਦ ਹੁਣ ਪਾਈ ਜਾਊਗੀ ਕਲੋਰੋ ਤੇ ਕੰਮਾਂ ਘਰਾਂ 'ਚ ਰੁੱਝੇ ਹੋਏ ਥੋੜ੍ਹਾ ਜਿਹਾ ਚੈਨਲ 'ਤੇ ਸਮਾਂ ਨਹੀਂ ਦੇ ਇਹਦੇ 'ਚ ਬਾਬਿਓ ਆਪਾਂ ਪਾਣੀ ਲਾ ਤਾ ਰੇਹ ਪਾਤੀ ਅਤੇ ਕਲੋਰੋ ਜਿਹੜੀ 50 ਗ੍ਰਾਮ ਪਾ ਕੇ 50 ml 50 ਹੋਊ 70 ਹੋਊ ਚਲੋ ਕੋਪੀ ਜੀ 'ਚ ਅਤੇ ਵਿੱਚ ਪਾਣੀ ਤਾਂ ਛੜਕਤੀ ਆ ਮਾੜ ਮੋੜ ਕੀੜੀ ਕੁੜੀ ਹੋਈ ਮੱਚ ਜੂਗੀ ਪਰੇ ਆਪੇ ਅਤੇ ਹੁਣ ਤੁਹਾਨੂੰ ਉਹ ਦਿਖਾਵਾਂਗੇ ਅਤੇ ਉਦੋਂ ਬਾਅਦ ਸਮਾਪਤੀ ਕਰਾਂਗੇ ਆਪਾਂ ਵੀਡੀਓ ਦੀ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਥੈਂਕ ਯੂ ਲੈ ਬਾਬਿਓ ਕੱਲ੍ਹ ਆਪਾਂ ਜਿਹੜਾ ਬਿਜੀ ਹੋ ਗਏ ਸੀ ਉਦੋਂ ਬਾਅਦ ਅਤੇ ਇੱਧਰ ਆਇਆ ਨਹੀਂ ਗਿਆ ਜਿਹੜਾ ਵੇਖਣਾ ਸੀਗਾ ਵੀ ਕਲਮਾਂ 'ਚ ਲਾਇਆ ਹੋਇਆ ਉਹ ਟਾਂਡੇ ਜੇ ਅਤੇ ਉਹ ਸੁੱਕੀ ਜਾਂਦੇ ਇਹਦੇ ਹੁਣ ਆਪਾਂ ਲੈਣੇ ਵੀ ਕਿਵੇਂ ਸੁੱਕੀ ਜਾਂਦੇ ਇਹਦੇ ਆਵੇ ਲਾਈ ਬੈਠਾ ਵੀ ਚੋਬਰ ਇੱਕ ਨਾਲਾ ਜਿਹਾ ਆਪਣੇ ਭਾਣ ਜਿਹਾ ਇਹ ਥੋੜ੍ਹੀ ਜਿਹੀ ਡਿਸਟਰਬੈਂਸ ਦੇ ਰਿਹਾ ਕੀ ਬੋਲੀਏ ਨਾ ਆਹ ਲਾਇਆ ਵਾ ਇਹਦਾ ਠੀਕ ਹੈ ਸੁੱਕਦਾ ਆਉਂਦਾ ਸੀ ਯਾਰ ਪਤਾ ਨਹੀਂ ਕਿਵੇਂ ਸੁੱਕਦਾ ਹੈ ਵੱਟਾਂ 'ਤੇ ਲਾਇਆ ਇਹਨੇ ਤਾਂ ਵੀ ਇਹਨੇ ਪਕਾਈ ਵੀ ਬੜੀ ਕਰੀ ਆ ਇਹ ਤਾਂ ਨਾ ਆਵੇ ਮੋਟਰ ਪੈਪ ਦੂਜੀ ਸਪੈਸ਼ਲ ਲੈ ਕੇ ਪਾਈ ਬੈਠਾ ਅਤੇ ਇੱਕ ਨਹਿਰ ਤੋਂ ਟੈਂਕੀਆਂ ਭਰ ਭਰ ਪਾਈਆਂ ਨੇ ਇੱਕ ਦਿਨ ਬਚੀ ਚੱਕ ਤੂੰ ਆਪਣਾ ਇਹਨੂੰ ਫਿਰ ਇਕੱਲੀ ਇਕੱਲੀ ਕਲਮ ਦਾ ਪਤਾ ਲੱਗਦਾ ਨਾ ਜਿਵੇਂ ਆਵੇ ਆਹ ਫੁੱਟ ਕੇ ਅਤੇ ਇਹਦੇ ਨਾਲ ਆਹ ਸੁੱਕ ਗਈ ਹੋਣੀ ਆ ਆਹ ਫੁੱਟ ਪੀ ਆਹ ਵੀ ਫੁੱਟ ਪੀ ਦੇ ਆਹ ਗਾਂ ਸੁੱਕ ਗਿਆ ਆਵੇ ਆਹ ਗਾਂ ਸੁੱਕ ਗਿਆ ਇਹ ਆਏ ਫਿਰ ਇਹਨੂੰ ਹੋ ਜਾਂਦਾ ਹਾਂ ਆਵੇ ਇਹਨੂੰ ਕੁਛ ਖਾ ਰਿਹਾ ਯਾਰ ਹੈ ਨਾ ਇਹਦਾ ਮਤਲਬ ਆਵੇ ਆਹ ਦੱਸਿਓ ਜੇ ਦੋਸਤੋ ਤੁਹਾਡੇ ਏਰੀਏ 'ਚ ਤਾਂ ਚਲੋ ਲਾਉਂਦੇ ਲਾਉਂਦੇ ਹੁਣੇ ਆਮ ਲੋਕ ਤਾਂ ਪਹਿਲਾਂ ਨੇ ਕੀ ਚੱਕਰ ਹੈ ਇਹਨੂੰ ਆਪਾਂ ਤਾਂ ਵੈਸੇ ਕੱਲ੍ਹ ਕਲੋਰੋ ਪਾ ਦਈ ਆ ਕੀੜੀ ਕੁੜੀ ਨੂੰ ਤਾਂ ਨਹੀਂ ਛੱਡਦੀ ਕੀ ਪ੍ਰੋਬਲਮ ਹੋ ਸਕਦੀ ਹੈ ਜੀ ਕਮੈਂਟ ਬਾਕਸ 'ਚ ਜ਼ਰੂਰ ਸੁਝਾ ਦਿਓ ਜੇ ਚਲ ਆਪਾਂ ਇਹਨੂੰ ਦੱਸ ਦਿਆਂਗੇ ਬਾਈ ਨੂੰ ਇਹਨੇ ਭਗਾਈ ਹੋਇਆ ਵੀ ਇੰਨਾ ਥਾਂ ਜਿਹੜਾ ਲਾਇਆ 7-8 ਮਾਰ ਲਏ ਭਗਾਈ ਕਰੀ ਆ ਚੱਕਰ ਕੀ ਹੈ ਆ ਗਿਆ ਘਰ ਮੈਂ ਸੁੱਕਾਂਗਾ ਉਵੇਂ ਹੀ ਖੜੀਆਂ ਕਈ ਕਈ ਵਧੀਆ ਫੁੱਟਿਆਗਾ ਹੈ ਕੀ ਕੋਈ ਇਹ ਫਿਰ ਆਪਣੇ ਤਾਂ ਐਵੇਂ ਨਹੀਂ ਨਾ ਪਤਾ ਲੱਗਦਾ ਆਪਣੇ ਹੁਣ ਇੰਨੇ ਥਾਈਆਂ ਆਪਾਂ ਨੂੰ ਕਿਹੜਾ ਪਤਾ ਵੀ ਨਹੀਂ ਕਿੱਥੋਂ ਫੁੱਟਣਾ ਕਿੱਥੋਂ ਨਹੀਂ ਇਹਨੂੰ ਹੁਣ ਇਕੱਲੀ ਇਕੱਲੀ ਕਲਮ ਦਾ ਪਤਾ ਵੀ ਆਹ ਫੁੱਟਾਈ ਦਾ ਨਹੀਂ ਫੁੱਟੀ ਹੈਨਾ ਆ ਵੀ ਐਵੇਂ ਮੱਚ ਗਿਆ ਪਤਾ ਨਹੀਂ ਕੀ ਸਿਸਟਮ ਹੈ ਤਾਂ ਚੱਲਦੇ ਹਾਂ ਹਾਂ ਚਲੋ ਦੱਸੋ ਜੀ ਜ਼ਰੂਰ ਅਤੇ ਇਦੂ ਬਾਅਦ ਆਪਾਂ ਹੋਰ ਵਧੀਆ ਵੀਡੀਓ ਪਾਵਾਂਗੇ ਥੋੜ੍ਹਾ ਜਿਹਾ ਘਰ ਬਹੁਤ ਬਿਜੀ ਚੱਲ ਰਿਹਾ ਬਹੁਤ ਜ਼ਿਆਦਾ ਡੈਗਣਾ ਭਾਈ ਵੱਟ ਕੇ ਲਈ ਨਾਲੇ ਸ਼ੋਰ ਡਿੱਗੂਗਾ ਇੱਧਰ ਹੋ ਜਾ ਅਤੇ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਵੀ ਇਹ ਕੀ ਪ੍ਰੋਬਲਮ ਹੈ ਇਹਨੂੰ ਕਿਹੜੀ ਸਪਰੇ ਕਰੀ ਜਾਵੇ ਅਤੇ ਇਹ ਕਲਮ ਵਾਲਾ ਕਾਮਯਾਬ ਹੁੰਦਾ ਕਿ ਦੂਜਾ ਕਾਮਯਾਬ ਹੁੰਦਾ ਇਹ ਤੁਸੀਂ ਜ਼ਰੂਰ ਦੱਸਿਓ ਅਤੇ ਪਾਣੀ ਪਾਉਣੀ ਇਹਨੂੰ ਲਾਈ ਆਉਂਦਾ ਵੇ ਫੁੱਲ ਮੈਨੂੰ ਲੱਗਦਾ